अपने पीर नाग कौर दे मैदान विच मारिया है। सूरमा मर मर्द बन अपने भरा दी मौत दा बदला लै। भरावो को करी समुची मारी नहीं हुंदी। कौमां विच चंगे मंदे बंदे हर तरह दे होया करदे है। चंगे बंदे कौमां दा नाम काढ़िया करदे है ते मारे बंदे उमां दे मत्थे ते कलंक दा टिक्का लगा दिया करदे। समुची कौम कदे मारी नहीं हुंदी। जिथे गुरु गोबिंद सिंह महाराज हिंदू सिख सन श्रद्धालु सन उथे बहुत सारे मुसलमान मेरे वीर भीखण शाह गनी नबी खां वर्गे और की बाबा बुद्धू शाह वर्गे जिन्हां दी पूरी अकीदत सी श्रद्धा सी हज़रां ते ये सच्चा मुसलमान है। इन्हें आखा ठीक है दो जरनैल जंगे मैदान विच लड़े है एक जरनैल मारिया गया अगर गुरु गोबिंद सिंह मेरे सामने आवे उन्हूं मार लवां जां मर जावां एक वखरी गल है। अरे बच्चे इन्हां दा की दोह है ये दोते दंद हन। कुरान शरीफ ते लिखिया है बच्चों ते वार करन वाला कदे मोमन नहीं हो सकता। ओ परी होई कचहरी अंदर एक सच्ची गल हादा नारा एक सच्चा मर्द शेर मोहम्मद खां मलेरकोटे वाला जो मार रहा ढाडी कला की बड़ी तारी सालू राई तारी जसा तुम्हारे सामने है वो मेरे कर असर होया करदा है। जदों ये सच्चियां गल कहिंदा सूबेदार वजीर खां दे मन नूं भागियां कहण लगा ठीक है बच्चे निर्दोष हन इन्हां कोई दोष नहीं इन्हां नूं माफ कर देना चाहिदा है। पर बदकिस्मत साडा उसे इक अपना खड़ा सी सुच्चा आनंद कहण लगा बेदार साहब बहुत तगड़ा फैसला लैण लगे जे पर एक वेरा मैनूं इक गल इन्हां बच्चियां नाल करके वेख लैण दिओ आग्या मिल गई। कहण लगा बच्चे तुहानू छड्या जा रहा तुसी किथे जाओगे की करोगे। बाबा जोरावर सिंह ने आख्या असी जंगलां विच जांगे वीरां दी पहार करांगे घोड़े खरीदांगे हथियार खरीदांगे इक फौज बनावांगे इह जावर सरकार नाल टक्कर लवांगे। इहने आख्या तुहानू पता नहीं सरकार दे हक बड़े लंबे है बहुत तगड़ियां फौजां हन बहुत वड्डी शक्ति है सरकार दे कोल तुसी दोबारा फड़े जाओगे जे तुहानू दोबारा छड्डण ते सूबा राजी हो गया दूसरी दफा तुसी किथे जाओगे। बाबा जोरावर सिंह ने आख्या बहुत ही पुछण दी गल नहीं एक वार नहीं दो वार नहीं तीन वार नहीं जिन्ना चिरे जावर सरकार जुल्म तो बाज नहीं आउंदी इस सरकार नाल लड़दे रहांगे टकराउंदे रहांगे। कहण लगा छड लो ओ राजनीति कहिंदी है सप्पां दे पुत कदे मित्र होया करदे ते राजनीति दा इह वी कसम है जिस वैरी ने कल नूं तुहाडे सामने आ के कंडा बन के रखना
ਉਹਨੂੰ ਜਾਂਦੇ ਨੂੰ ਇੱਥੇ ਖਤਮ ਕਰ ਦੇਣਾ ਚਾਹੀਦਾ ਹੈ। ਇਹ ਗੁਰੂ ਗੋਬਿੰਦ ਸਿੰਘ ਨੇ ਦਿੱਲੀ ਨੂੰ ਪਾ ਛੱਡਿਆ ਹੈ, ਜੇ ਕਦੇ ਦੋ ਗੋਬਿੰਦ ਪੜ ਗਏ ਇਹ ਸ਼ਾਹੀ ਦਾ ਤਖ਼ਤਾ ਉਲਟਾ ਦੇਣਗੇ। ਸਾਨੂੰ ਜਦੋਂ ਮਾਰਿਆ ਸਾਡੇ ਆਪਣਿਆਂ ਨੇ ਮਾਰਿਆ, ਕੋਈ ਬਗਾਨਾ ਵੀ ਨਹੀਂ ਮਾਰ ਸਕਿਆ। ਇਹ ਕਵੀ ਕਹਿੰਦਾ, ਰੋਇਆ ਰੁੱਖ ਪਹਾੜੇ ਵਿਚ ਵੇਖ ਹੱਸਦਾ, ਟੱਕ ਜੜਾਂ ਨੂੰ ਲਾਇਆ ਤਾਂ ਆਉਣੇ ਨੇ। ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਈ, ਸ਼ੇਰ ਫੁੱਲਾਂ ਵਿਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਉਹ ਲਾਂਬੂ ਚਿਹਾਂ ਨੂੰ ਲਾਇਆ ਤਾਂ ਆਪਣੇ ਨੇ। ਦਸਮ ਪਿਤਾ ਦੇ ਜਿਗਰ ਦਿਆਂ ਲੱਤਿਆਂ ਨੂੰ ਨੀਹਾਂ ਵਿਚ ਚਿਣਵਾਇਆ ਤਾਂ ਆਪਣੇ। ਉਸੇ ਵਕਤ ਸੂਬੇਦਾਰ ਨੇ ਕਿਹਾ, ਕਾਜੀ ਲਾਲ ਸਾਹਿਬ ਖੋਲ ਫਤਵਾ ਲਾ, ਇਹਨਾਂ ਬੱਚਿਆਂ ਨੂੰ ਕਿਹੜੀ ਮੁਕਤੇ ਮਾਰਿਆ ਜਾਵੇ। ਕਾਜੀ ਨੇ ਫਤਵਾ ਲਾਇਆ, ਇਹਨਾਂ ਬੱਚਿਆਂ ਨੂੰ ਜਿਉਂਦੇ ਨੂੰ ਦੁਬਾਰਾ ਅੰਦਰ ਚਿਣ ਦਿੱਤਾ ਜਾਵੇ। ਕੰਧ ਸੁੱਤੀ ਸ਼ੁਰੂ ਹੋਈ ਹੈ, ਗੋਡਿਆਂ ਤੋੜੀ ਕੰਧ ਆਈ ਹੈ। ਸਿੱਖ ਕੌਮ ਦੇ ਮਹਾਨ ਵਿਦਵਾਨ ਪੰਥ ਪ੍ਰਕਾਸ਼ ਦੇ ਕਰਤਾ ਗਿਆਨੀ ਗਿਆਨ ਸਿੰਘ ਲਿਖਦੇ ਨੇ, ਗੋਡਿਆਂ ਤੋੜੀ ਕੰਧ ਆਈ, ਚੰਬੇ ਦਾ ਮੁਰਤ ਸਾਈ, ਜਾਇਬ ਜੀ ਦੇ ਫਿਰ ਉਚਾਰਾ, ਹੁਣ ਵੀ ਮੰਨੋ ਹੋਏ ਛੁਟਕਾਰਾ, ਵੀਰ ਕਬੂਲੋ ਖੁਸ਼ੀਆਂ ਮਾਣੋ, ਕਿਉਂ ਖੋਤ ਹੋ ਜਾ ਨਾ ਜਾਣੋ। ਬਾਬਾ ਜ਼ੋਰਾਵਰ ਸਿੰਘ ਨੇ ਅੱਗੋਂ ਜਵਾਬ ਦਿੱਤਾ, ਜ਼ੋਰਾਵਰ ਸਿੰਘ ਇਹੋ ਸੁਣਾਈ, ਤੂੰ ਤੇਰਾ ਹਮੀ ਕਰ ਬਰਿਆਈ, ਤੇਰੇ ਕਹੇ ਧਰਮ ਨਾ ਤਜ ਹੈ, ਧਰਮ ਹਮਾਰਾ ਰਾਖੇ ਲਜ ਹੈ। ਸੁਣ ਕੇ ਨਾਜ਼ਮ ਹੋਇਆ ਸ਼ਰਮਿੰਦਾ, ਪਿੱਛੇ ਹਟਿਆ ਜਬ ਹੀ ਗੰਦਾ, ਹਟਿਓ ਬੁਰਜ ਜਿਸ ਮੇ ਥੇ ਚਿੰਤੇ, ਇੱਟੇ ਇੱਥੋਂ ਚਲੀ ਜਿੰਤੇ, ਇੱਟਾਂ ਡਿੱਗ ਪਈਆਂ ਸਭ ਦਾ ਵੇਖ ਹੋਸ਼ ਹੋ ਗਏ। ਗਿਆਨੀ ਜੀ ਅੱਗੇ ਲਿਖਦੇ ਨੇ, ਹੁਕਮ ਜੀ ਦੇ ਖਾਂ ਕੇ ਸਾਥ ਆਏ ਉਠਾਏ, ਹੱਥੋ ਹੱਥ ਗਈ ਮਮਾਈ ਪਲਾਏ, ਫਿਰ ਮਾਤਾ ਜੀ ਪਾਸ ਪਹੁੰਚਾਏ। ਐਸੀ ਅਵਸਥਾ ਅੰਦਰ ਇਹਨਾਂ ਬੱਚਿਆਂ ਨੂੰ ਮਾਂ ਦੇ ਕੋਲ ਫਿਰ ਭੇਜਿਆ ਗਿਆ। ਜਦੋਂ ਐਸੀ ਹਾਲਤ ਬੱਚਿਆਂ ਦੀ ਵੇਖੇਗੀ, ਇਹਦੇ ਮਨ ਦੀ ਮਮਤਾ ਰੋ ਕੁਰਲਾ ਉੱਠੇਗੀ। ਇਹ ਕਹੇਗੀ, ਮੇਰੇ ਲਾਲ ਕਿਉਂ ਦੁੱਖ ਝੱਲਦੇ ਹੋ, ਸੂਬੇ ਦੀ ਜੀਨ ਮੰਨ ਲਓ। ਪਰ ਉਹ ਮਹਾਨ ਮਾਂ ਸੀ, ਆਪਣੇ ਬੱਚਿਆਂ ਨੂੰ ਦਲੇਰੀ ਦਿੰਦੀ, ਲਾਲ ਜਿਵੇਂ ਅੱਜ 100% ਨੰਬਰ ਲੈ ਕੇ ਪਾਸ ਹੋਏ ਜੋ, ਕੱਲ ਨੂੰ ਵੀ ਪੂਰੇ ਨੰਬਰ ਲੈ ਕੇ ਕਮਾਲ ਕਰਕੇ ਵਿਖਾਉਣੀ। ਉਹ ਆਖਰੀ 12 ਤੇ ਤਾਂ ਪੋਹ ਦੀ ਰਾਤ, ਉਸ ਮਾਂ ਨੇ ਕਿਵੇਂ ਗੁਜ਼ਾਰੀ ਹੋਵੇਗੀ। ਠੰਡਾ ਬੁਰਜ ਹੈ, ਅੱਤੀ ਸਰਦੀ, ਖਾਣ ਵਾਸਤੇ ਕੋਈ ਗਰਮ ਚੀਜ਼ ਨਹੀਂ, ਪਹਿਨਣ ਵਾਸਤੇ ਕੋਈ ਗਰਮ ਕੱਪੜਾ ਨਹੀਂ। ਆਪਣੀ ਮਮਤਾ ਦਾ ਮਿੱਟ ਦੇ ਕੇ ਛਾਤੀ ਨਾਲ ਘੁੱਟ ਘੁੱਟ ਕੇ ਇਹੀ ਗੱਲ ਕਹਿੰਦੀ ਨੀ, ਮਿਰਲਾਲ ਤੁਹਾਡਾ ਸਿਰ ਜਾਂਦਾ ਤੇ ਜਾਵੇ, ਪਰ ਸਿੱਖੀ ਸਿਰਕ ਰਾਵੇ। ਅਗਲਾ ਦਿਨ ਕਰੇ ਭਾਈ ਸਰ ਲੈਣ ਵਾਸਤੇ ਆਇਆ, ਮਾਤਾ ਨੇ ਆਪਣੇ ਬੱਚਿਆਂ ਨੂੰ ਤੋਰਿਆ, ਸਾਹਿਬਜ਼ਾਦੇ ਤੁਰਪੇ ਹਨ, ਤੁਰਪੇ ਦੋਵੇਂ ਲਾੜ ਲੇ, ਜਦ ਫਤਿਹ ਬੁਲਾ ਕੇ ਬਾਹਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ ਬੂਹੇ ਵਿਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂ ਗਏ ਅਸੀਂ ਸੱਚਖੰਡ ਵਿਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ, ਬਹੁਤਾ ਚਿਰ ਲਾ ਕੇ ਥੱਕ ਨਾ ਜਾਏ ਅੰਮੀਏ, ਅਸੀਂ ਔਸੀਆਂ ਪਾ ਕੇ ਸਾਡਾ ਜੀ ਨੀ ਲੱਗਣਾ, ਮਾਂ ਛੇਤੀ ਆਉਣਾ, ਨਹੀਂ ਤਾਂ ਰੋਸੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਇੱਥੇ ਗੱਲ ਮੈਂ ਕਹਿ ਦਿਆਂ, ਬਾਬਾ ਫਤਿਹ ਸਿੰਘ 2 ਸਾਲ ਦੇ ਸਨ ਜਦੋਂ ਇਹਨਾਂ ਨੂੰ ਛੱਡ ਕੇ ਇਹਨਾਂ ਦੇ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ। ਕਈ ਬਜ਼ੁਰਗ ਮਾਤਾਵਾਂ ਵਿਚ ਬੈਠੀਆਂ ਨੇ, ਰੱਬ ਨਾ ਕਰੇ ਕਿਸੇ ਦਾਦੀ ਮਾਂ ਮਾਂ ਮਿੱਤਰ ਪੋਤਰਾ ਪਾਲਣਾ ਪੈ ਜਾਵੇ, ਪੋਤਰੇ ਨੂੰ ਉਹਦੀ ਗੋਦੀ ਵਿਚ ਪੰਨ ਤਾਂ ਚੰਗੇ ਲੱਗਦੇ ਨੇ। ਜਦੋਂ ਬਾਬਾ ਫਤਿਹ ਸਿੰਘ ਉਹਨਾਂ ਦੇ ਮਾਤਾ ਅਕਾਲ ਚਲਾਣਾ ਕਰ ਗਏ, ਮਾਤਾ ਗੁਜਰੀ ਕੌਰ ਨੇ ਆਪਣੇ ਪੋਤਰੇ ਨੂੰ ਮਿਠਾਈ ਦੇਣੀ, ਖਿਡੌਣੇ ਦੇਣੇ, ਬਹੁਤ ਕੁਝ ਦੇਣਾ, ਪਰ 2 ਸਾਲ ਦੇ ਬੱਚੇ ਨੇ ਜਿੱਦ ਕਰਕੇ ਕਹਿਣਾ, ਨਹੀਂ ਦਾਦੀ ਮਾਂ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਮੇਰੀ ਮਾਂ ਚਾਹੀਦੀ ਹੈ। ਉਸ ਵੇ ਦਾਦੀ ਮਾਂ ਕਿੱਥੋਂ ਲਿਆ ਕੇ ਦੇਵੇ। ਬੱਚੇ ਦਾ ਧਿਆਨ ਹੋਰ ਪਾਸੇ ਪਾਉਣ ਵਾਸਤੇ ਮਾਂ ਨੇ ਕਹਿਣਾ, ਲਾਲ ਤੇਰੀ ਮਾਂ ਸੱਚਖੰਡ ਚਲੇ ਗਈ ਹੈ। ਮਾਂ ਜਾਣਦੀ ਹੈ ਸੱਚਖੰਡ ਜਾਣ ਦੇ ਅਰਥ, ਪਰ 2 ਸਾਲ ਦਾ ਬੱਚਾ ਨਹੀਂ ਸਮਝਦਾ। ਬੱਚੇ ਨੇ ਆਖਣਾ, ਦਾਦੀ ਮਾਂ ਜੇ ਮੇਰੀ ਮਾਂ ਸੱਚਖੰਡ ਗਈ ਹੈ ਤੇ ਮੈਂ ਵੀ ਸੱਚਖੰਡ ਜਾਣਾ ਏ। ਉਸ ਵੇਲੇ ਮਾਂ ਦੇ ਦਿਲ ਤੇ ਕੀ ਬੀਤੀ ਹੋਵੇਗੀ। ਮਾਂ ਨੇ ਫਟਾਫਟ ਬੱਚੇ ਦੇ ਮੂੰਹ ਅੱਗੇ ਹੱਥ ਦੇਣਾ ਤੇ ਕਹਿਣਾ, ਨਿਰਲਾਲ ਐਸੀ ਗੱਲ ਨਾ ਕਹ, ਜਦੋਂ ਤੂੰ ਸੱਚਖੰਡ ਜਾਵੇਗਾ ਨਾ, ਤੇਰੀ ਮਾਂ ਵੀ ਤੇਰੇ ਨਾਲ ਸੱਚਖੰਡ ਜਾਵੇਗੀ। ਅੱਜ ਉਹ ਗੱਲ ਮਾਂ ਨੂੰ ਯਾਦ ਗਈ, ਜਦੋਂ ਬਾਬਾ ਜ਼ੋਰਾਵਰ ਸਿੰਘ ਨੇ ਆਖਿਆ, ਤੇਰਾ ਸਭ ਤੋਂ ਪਿਆਰਾ ਬੇਟਾ ਫਤਿਹ ਸਿੰਘ ਤੇਰੇ ਬਿਨਾਂ ਰਹਿ ਨਹੀਂ ਸਕਦਾ, ਤੇ ਮਾਂ ਨੇ ਆਪਣੀ ਮਮਤਾ ਵਿੱਚ ਘੁੱਟ ਕੇ ਆਖਿਆ, ਮੇਰੇ ਚੱਲੇ ਹੋ, ਜੇ ਤੁਸੀਂ ਚੱਲੇ ਹੋ ਨਾ ਤੁਹਾਨੂੰ ਉਡੀਕਣਾ ਨਹੀਂ ਪਵੇਗਾ, ਤੁਹਾਡੀ ਮਾਂ ਵੀ ਤੁਹਾਡੇ ਮਗਰੇ ਮਗਰ ਆ ਜਾਵੇਗੀ। ਮਾਤਾ ਨੇ ਕਿਹਾ, ਚਲੋ ਮੇਰੇ ਹੀ ਰਿਓ, ਮੈਂ ਮਗਰੇ ਆਵਾਂ, ਪੁੱਤਾਂ ਪਿੱਛੋਂ ਚੁੰਦੀਆਂ, ਕੱਲ ਸੁਣਿਆ ਮਾਂ ਮਾਂ ਪੁੱਤਰਾਂ ਦੀ ਸਾਂਝੋ, ਚੰਨ ਪਰਛਾਵਾਂ, ਪੁੱਤਰਾਂ ਦੁਆਲੇ ਰਾਮਕਾਰ, ਮਾਵਾਂ ਦੀਆਂ ਬਾਹਾਂ ਜਿੱਧਰੇ ਉੜਦੇ ਹੰਸ ਉਧਰੇ ਜਾਂਦੀਆਂ ਛਾਵਾਂ, ਤੋਰ ਘਰਾਂ ਦੀਆਂ ਰੌਣਕਾਂ ਮੈਂ ਸੁਰਗ ਵਸਾਵਾਂ, ਮੇਰੇ ਚੱਲਿਓ ਦੇਰੀ ਕਰੋ, ਮਰਦਾਂ ਦੇ ਇਮਤਿਹਾਨ ਹੋਇਆ ਕਰਦੇ ਆ, ਮੈਂ ਜਰਨਾ ਜਾਣਦੀ ਆ, ਜਰਨਾ ਦੀ ਮੇਰੇ ਜਨ ਜਾਣੋ, ਮੇਰਾ ਵੱਡਾ ਜੇਰਾ ਪੀੜਾ ਸਾਂਭਣ ਵਾਸਤੇ, ਦਿਲ ਸਾਂ ਤੇਰਾ ਪਤੀ ਤੋਰਿਆ ਉੜਦਿਆਂ, ਉਹ ਭਾਣਾ ਤੇਰਾ ਕਿਹੜਾ ਸਾਲੀ ਜ਼ਿਕਰ ਵਿਚ ਆ ਬੈਠਾ ਡੇਰਾ, ਜਦ ਰਾਤਾਂ ਕਾਲੀਆਂ ਆ ਪਾਵਣ ਘੇਰਾ, ਸਦਾ ਉਹਨਾਂ ਤੋਂ ਜਨਮ ਚੰਨ ਸੋਣ ਸਵੇਰਾ, ਚੱਲਿਓ ਦੇਰੀ ਨਾ ਕਰੋ, ਮਰਦ ਝੱਖੜਾ ਤੂਫਾਨਾਂ ਵਿਚ ਵੀ ਡੋਲਿਆ ਨਹੀਂ ਕਰਦੇ। ਆਪਣੇ ਬੱਚਿਆਂ ਨੂੰ ਕਿਆ ਕੀਤਾ, ਇਹ ਗੱਲ ਹੋਰ ਮਾਂ ਦੇ ਮਨ ਵਿਚ ਸਦਰ ਜਾਗੀ, ਭੋਲੀ ਭਾਰੀ ਨੋ ਜੀਤੋ ਰਾਣੀ ਯਾਦ ਆ ਗਈ, ਆਖਿਆ, ਮੇਰੀ ਪਿਆਰੀ ਬੱਚੀਏ, ਨਿਰੰਕਾਰ ਕੋਲੋਂ 2 ਘੜੀਆਂ ਉਧਾਰੀਆਂ ਲੈ ਵੇਖ, ਅੱਜ ਤੇਰੇ ਪੁੱਤਰ ਜੰਗੇ ਚੜ ਰਹੇ ਨੇ, ਕਿੰਨੇ ਸਿਰੇ ਇਹਨਾਂ ਨੂੰ ਫਬ ਰਿਹਾ, ਜਿਵੇਂ ਆਪਣੀ ਨੋ ਰਾਣੀ ਨੂੰ ਇੱਕ ਆਵਾਜ਼, ਮਹਾਨ ਮਾਂ ਮਾਂ